एक
Thank you.
Thank you.
Thank you.
Ah!
Thank you.
ਅਤੇ ਨਿਵਾਜੀ ਗੁਰੂ ਪਿਆਰੀ ਗੁਰਸਵਾਰੀ ਪਰਮ ਸਤਿਕਾਰਯੋਗ ਸਤਿਗੁਰੂ ਜੀਆਂ ਦੀ ਸਾਜੀ ਅਤੇ ਨਿਵਾਜੀ ਗੁਰੂ ਪਿਆਰੀ ਗੁਰਸਵਾਰੀ ਸਤਿਗੁਰੂ ਜੀਆਂ ਦਾ ਖਾਸ ਸੁਰਤਾ ਸਮਝੀ ਆਓ ਸਾਰੀਆਂ ਸੰਗਤਾਂ ਇੱਕ ਵਾਰ ਕਹਿਣ ਦੇ ਆਪਾਂ ਆਪਣੀਆਂ ਰਚਨਾ ਨੂੰ ਪਵਿੱਤਰ ਕਰੀਏ। ਸਾਰੀਆਂ ਸੰਗਤਾਂ ਗੱਜ ਕੇ ਆਖੋ ਜੀ ਜੈ ਗੁਰਦੇਵ। ਸੰਤਾਂ ਮਹਾਂਪੁਰਸ਼ਾਂ ਦੀ ਹਜ਼ੂਰੀ ਦੇ ਵਿੱਚ ਕਈ ਦਿਨਾਂ ਤੋਂ ਪ੍ਰਬੰਧਕਾਂ ਨੇ ਤਿਆਰੀਆਂ ਕੀਤੀਆਂ। ਅੱਜ ਦਾ ਉਹ ਦਿਨ ਆਇਆ, ਅੱਜ ਸੋਹਣੇ ਪੰਡਾਲ ਸਜੇ, ਸੰਤ ਮਹਾਂਪੁਰਸ਼ ਧੰਨ ਧੰਨ ਸਤਿਗੁਰੂ ਨਰਿੰਦਰ ਦਾਸ ਮਹਾਰਾਜ ਜੀ ਸਾਡੇ ਅੱਜ ਵਿਹੜੇ ਅੰਦਰ ਆ ਕੇ ਸਾਨੂੰ ਦਰਸ਼ਨ ਜਾਰੀ ਦੇ ਰਹੇ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਕਹਿੰਦੇ ਸੇਵਾ ਨੂੰ ਭਾਈ ਦੋਵੇਂ ਚੰਗੇ ਹੈ, ਜਿੱਦਾਂ ਤੂੰ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਕਰ ਲਈ, ਤੂੰ ਰੱਬ ਦੀ ਸੇਵਾ ਕਰ ਲਈ। ਤਨ ਮਨ ਧਨ ਸੰਤਨ ਪਰਵਾਰ, ਸੰਤ ਮਹਾਂਪੁਰਸ਼ ਜਦੋਂ ਘਰ ਵਿੱਚ ਆਏ ਸੀ, ਪਰ ਅੱਜ ਸਾਡੇ ਘਰਾਂ ਦੇ ਵਿੱਚ, ਸਾਡੇ ਇਹ ਦਿਲ ਵਾਲੇ ਘਰਾਂ ਵਿੱਚ ਧੰਨ ਧੰਨ ਸਤਿਗੁਰੂ ਨਰਿੰਦਰ ਦਾਸ ਮਹਾਰਾਜ ਜੀ ਆਏ ਆ। ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧੂ ਪ੍ਰਹਲਾਦ ਜਪਿਓ ਹਰ ਜੈਸੇ। ਪਰਮਾਤਮਾ ਦੀ ਭਜਨ ਬੰਦਗੀ ਏਦਾਂ ਕਰ ਜਿੱਦਾਂ ਧਰੂ ਨੇ ਭਜਨ ਬੰਦਗੀ ਕੀਤੀ, ਪ੍ਰਹਲਾਦ ਨੇ ਭਜਨ ਬੰਦਗੀ ਕੀਤੀ। ਅੱਜ ਉਹ ਦਿਨ ਹੈ ਜਿਸ ਦਿਨ ਪ੍ਰਹਲਾਦ ਨੂੰ ਕਹਿੰਦੇ ਨੇ ਅਤੇ ਥੰਮ ਦੇ ਨਾਲ ਬੰਨ ਦਿੱਤਾ ਗਿਆ ਸੀ। ਉਹ ਪ੍ਰਹਲਾਦ ਨੇ ਅਰਦਾਸ ਬੇਨਤੀ ਕੀਤੀ ਹੈ, ਮੇਰਾ ਪ੍ਰਹਲਾਦ ਦੀ ਰੱਖਿਆ ਕਰਨ ਵਾਸਤੇ, ਰੱਖਿਆ ਕਰਨ ਵਾਸਤੇ ਪ੍ਰਹਲਾਦ ਦੀ ਪਰਮਾਤਮਾ ਪਹੁੰਚਿਆ, ਬਹੁਤ ਗਿਆ ਪਰਮਾਤਮਾ। ਧੰਨ ਧੰਨ ਸਤਿਗੁਰੂ ਦਾਸ ਮਹਾਰਾਜ ਜੀ ਬਾਣੀ ਵਿੱਚ ਉਚਾਰਨ ਕਰਦੇ ਆ, ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਕਰੇ। ਕਹਿੰਦੇ ਪਰਮਾਤਮਾ ਦੀ ਭਜਨ ਬੰਦਗੀ ਕਰਕੇ, ਪਰਮਾਤਮਾ ਦਾ ਸਿਮਰਨ ਕਰਕੇ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਕਰ, ਕਬੀਰ ਮਹਾਰਾਜ ਜੀ ਉਜਾਗਰ ਹੋ ਗਏ, ਕਬੀਰ ਮਹਾਰਾਜ ਜੀ ਦੀ ਜੈ ਜੈਕਾਰ ਹੋ ਰਹੀ ਹੈ। ਨਿਮਤ ਨਾਮ ਜੋ ਦੂਧ ਪਿਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ। ਨਾਮਦੇਵ ਨੇ ਪਰਮਾਤਮਾ ਨੇ ਨਾਮਦੇਵ ਨੇ ਪਰਮਾਤਮਾ ਦੇ ਨਾਲ ਸੱਚੀ ਪ੍ਰੀਤ ਜੋੜੀ, ਜਿੱਦਾਂ ਸਤਿਗੁਰ ਦਾਸ ਮਹਾਰਾਜ ਦਾ ਸ਼ਬਦ ਹੈ, ਸੱਚੀ ਪ੍ਰੀਤ ਹਮ ਤੁਮ ਸੋ ਜੋੜੀ, ਤੁਮ ਸੋ ਜੋੜ ਅਗਰ ਸੰਗ ਤੋੜੀ। ਇੱਦਾਂ ਨਾਮਦੇਵ ਜੀ ਨੇ ਸੱਚੀ ਪ੍ਰੀਤ ਪਰਮਾਤਮਾ ਦੇ ਨਾਲ ਜੋੜੀ। ਨਿਮਤ ਨਾਮ ਜੋ ਦੂਧ ਪਿਆਇਆ ਤੋ ਜਗ ਜਨਮ ਸੰਕਟ ਨਹੀਂ ਆਇਆ। ਨਾਮਦੇਵ ਜੀ ਪਰਮਾਤਮਾ ਅੱਗੇ ਦੁੱਧ ਦਾ ਕਟੋਰਾ ਲੈ ਕੇ ਗਏ, ਸਤਿਗੁਰੂ ਜੀ ਪਰਮਾਤਮਾ ਦੀ ਭੋਗ ਲਾਓ, ਮੇਰੇ ਪਿਤਾ ਜੀ ਨੇ ਮੇਰੀ ਡਿਊਟੀ ਲਾਈ ਹੈ ਕਿ ਨਾਮਦੇਵ ਮੈਂ ਬਾਹਰ ਚੱਲਿਆ, ਪਰਮਾਤਮਾ ਨੂੰ ਭੋਗ ਲਵਾ ਲਈ। ਪਰ ਨਾਮਦੇਵ ਦੇ ਪਿਤਾ ਜੀ ਏਦਾਂ ਹੀ ਮੰਦਰ ਵਿੱਚ ਜਾ ਕੇ ਵਾਪਸ ਆ ਜਾਂਦੇ ਸੀ। ਨਾਮਦੇਵ ਜੀ ਜਿੱਦਣ ਭੋਗ ਲਵਾ ਗਏ, ਪਰਮਾਤਮਾ ਅੱਗੇ ਸਾਹਮਣੇ ਚੌਂਕੜਾ ਮਾਰ ਕੇ ਲੈ ਗਏ, ਪਰਮਾਤਮਾ ਜੀ ਰੱਬ ਜੀ ਮੇਰੇ ਸਤਿਗੁਰ ਮੇਰੇ ਪਿਤਾ ਜੀ ਨੇ ਮੇਰੀ ਡਿਊਟੀ ਲਾਈ ਆ ਜੀ ਦੁੱਧ ਛਕਾਉਣ ਦੀ, ਭੋਗ ਲਵਾਉਣ ਦੀ, ਕਿਰਪਾ ਕਰੋ ਭੋਗ ਲਾਓ। ਪਰਮਾਤਮਾ ਨਾਮ ਹੋਇਆ, ਫਿਰ ਅਰਦਾਸਾਂ ਕੀਤੀਆਂ, ਪਰਮਾਤਮਾ ਜੀ ਜੇ ਤੁਸੀਂ ਨਾਮ ਹੋਏ ਮੇਰੇ ਪਿਤਾ ਜੀ ਨੂੰ ਗੁੱਸੇ ਹੋਣਾ, ਆਓ ਮਾਲਕਾ ਦੁੱਧ ਛਕੋ। ਪਰਮਾਤਮਾ ਜੀ ਨਾਮਦੇਵ ਦਾ ਪ੍ਰੇਮ ਵੇਖ ਕੇ, ਪਿਆਰ ਵੇਖ ਕੇ ਪਰਮਾਤਮਾ ਜੀ ਪ੍ਰਤੱਖ ਦਰਸ਼ਨ ਦਿੱਤੇ, ਲਿਆ ਨਾਮਦੇਵ ਛਕਾ ਦੁੱਧ, ਦੁੱਧ ਪੀਆ। ਜਦੋਂ ਨਾਮਦੇਵ ਜੀ ਘਰ ਵਿੱਚ ਆਏ, ਪਿਤਾ ਜੀ ਕਹਿਣ ਲੱਗੇ ਨਾਮਦੇਵ ਭੋਗ ਲਵਾ ਕੇ ਆਇਆ ਤੇ, ਕਹਿੰਦੇ ਪਿਤਾ ਜੀ ਭੋਗ ਲਵਾ ਕੇ ਆਏ।
परमात्मा ने भोग लाया पिता जी भोग लगा के आए। अबाणी में निमुख नाम जो दूध पियाया तो जब जन्म संकट नहीं आया, सारे संकट कटे गए। पिता ने भी दर्शन करवाए नामदेव ने परमात्मा ने, सारे संकट कटे गए। जन रवदास राम रंग राता क्यों गुरु प्रसाद नरक नहीं। जब तक जेड़े परमात्मा के नाम की हर हर का सिमरन करते हैं, परमात्मा की भजन बंदगी करते हैं, वो कहने संकटा विच नहीं पेंदे, उन्होंने दुख नहीं आते। जे दुख आते उन्होंने पता नहीं लगता भी कदों दुख आए कदों चले गए, कोई पता नहीं लगता। पर परमात्मा उन्होंने सदा मेल करते हैं, सदा सतगुरु की कृपा करते हैं। आओ सारिया संगत रल मिल के सब श्रवण करिए। जी बस रहा परमात्मा साधु भी रसना इतने, बस रहा परमात्मा साधु भी रसना इतने, करते रहो नमस्कार करते रहो सतगुरुजियां नूं, और नाल नाल बोलो भी नाल नाल अपनी जीभा दी चिंता करो। ये साधु दी रचना ते साधु का बोलिया सहज सुभा साधु का बोलिया बिरथा ना जा। कदे साधु किसे नूं साथ नहीं दिंदे, साधु सब ते कृपा करते हैं, सब ते भले दी अरदास करते हैं संत महापुरुष। पर आपां नूं साध का निंदक कैसे करे सत पर जानू नरक ही भरे। आपां नूं कदे साधु की निंदा नहीं करनी चाहिए, कदे संतां की निंदा नहीं करनी चाहिए। आओ सारिया संतां पढ़ो, बस दया परमात्मा साधु की रसना युते, बस दया परमात्मा साधु की रसना युते, संतान की रसनाए साधु की रसनाए संतान की रसनाए साधु की रसनाए संतान की रसनाए साधु की रसनाए संतान की रसनाए। बस है परमात्मा साधु की रसनाए, बस है परमात्मा साधु की रसनाए, साधु की रसनाए, बस है परमात्मा साधु की रसनाए। देहो अठसठ तीर्थ नावै, देहो अठसठ तीर्थ नावै, देहो अठसठ तीर्थ नावै, देहो अठसठ तीर्थ नावै, देहो स्वागत शिला पूजावै, देहो स्वागत शिला पूजावै, निंद सब तीर्था जावै, बस दै परमात्मा साधु की रसनाए, बस दै परमात्मा साधु की रसनाए, साधु।
कैसे सर पर जाते ही कैसे हो ग्रहण कर अर्प नार सिंगार समेत सदा संता महापुरुषों ने दर्शन करते रहिए, संता ने संगत करते रहिए। आओ आप एक धारणा पढ़ के फिर आप समाप्ति वाल जाइए, फिर संता महापुरुषों क्योंकि आपने संता महापुरुषों ने वचन प्रवचन सुनने हैं। आओ आप छोटी धारणा पढ़ के आप समाप्ति वाल जाइए। भावें निंदया करे जग सारा भगती ना छोड़ो रब दी, भावें निंदया करे जग सारा भगती ना छोड़ो रब दी, भावें निंदया करे जग सारा भगती ना छोड़ो रब दी, ¡Gracias!
ਕਿਰਪਾ ਕਰੋ ਮੇਹਰ ਕਰੋ ਸਤਿਗੁਰੂ ਦੀ ਲੜਨ ਨਾਲ ਰਹੇ ਖਾਓ ਸੰਗਤ ਦੀ ਗੱਜ ਕੇ ਬੋਲੋ ਜੀ ਜੈ ਗੁਰਦੇਵ ਧੰਨ ਗੁਰਦੇਵ।